Rồi. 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 Satnam, Satnam, Satnam Ji.
सतनाम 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 जी आए गुरु आए गुरु आए गुरु जी सतनाम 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 जी आए गुरु आए गुरु आए गुरु जी आए गुरु आए गुरु आए गुरु जी आए गुरु आए गुरु आए गुरु जी आए गुरु सुनत संदेश रो प्रग्रह से सुनत संदेश रो प्रग्रह से प्रमया
ग्रह से ग्रह से जीवित।
रात दिन लागे कई निराशे बहुत दिन लागे देश दसन मिले सुभागे सुनत संदेश रह से सुनत संदेश कृपाल सत्संग मिला पयो कृपाल सत्संग तप कर पिर सगल श्रृंगार हुण मुझे सुहाया सगल श्रृंगार हुण मुझे परम चुकाया सुनत संदेश सुनत प्रम प्रम तो नजर न पाई प्रम प्रम तो नजर न पाई सुनत संदेश रह से
जय देखा तहिर है भाई जय देखा तहिर है खोले ओ कपाट तमन ठहराई तमन ठहराई सुनत से इको है इको थोड़ा देर बता सनातन तन करे विनंती कद नानक आवे वारी करमहीन तन करे विनंती कद नानक आवे आवे बारी करमहीन तन करे बिनंती कद नानक आवे बारी कद नानक आवे बारी सब सुहागण सब सुहागण माने लिया एक देवो रात मरारी
ਇੱਕ ਦੇਵੋ ਰਤਨ ਰਾਰੀ ਕਰ ਮਹੀਨ ਤਨ ਕਰ ਬਿਨੰਤੀ ਹਰਣਾ ਕੀ ਕੂ ਸੱਚ ਵੈਣ ਸੁਣਾਈ ਹਰਣਾ ਕੀ ਕੂ ਸੱਚ ਵੈਣ ਸੁਣਾਈ ਜੋ ਤੋ ਕਰੇ ਉਧਾਰਣ ਜੋ ਤੋ ਬਚਨ ਤੁਮ ਸੁਣੋ ਸ਼ਬੀਲੀ ਸੁੰਦਰ ਬਚਨ ਤੁਮ ਸੁਣੋ ਸ਼ਬੀਲੀ ਤਿਰ ਤੈਂਡਾ ਮਨ ਸਦਾਰਣ ਤਿਰ ਤੈਂਡਾ ਦੁਰਜਨ ਸੇਤੀ ਨੇ ਹੋਰ ਚਾਇਓ ਦੁਰਜਨ ਸੇਤੀ ਨੇ ਹੋਰ ਚਾਇਓ ਦਸ ਵਿਖਾ ਮੈਂ ਕਰਨ ਦਸ ਵਿਖਾ ਮੈਂ ਕਰਨ ਕਰ ਮਹੀਨ ਤਨ ਕਰ ਚਲ ਚਬੀਲਾ ਚੜ ਗਵਾਓ ਫਿਰ ਚਲ ਚਬੀਲਾ ਚੜ ਗਵਾਓ ਦੁਰਮਤ ਕਰਮ ਛਬੀਲਾ ਛੱਡ ਗਵਾਓ ਦੁਰਮਤ ਕਰਮ ਵਿਹੂਣੀ ਦੁਰਮਤ ਕਰਮ ਵਿਹੂਣੀ ਕਰਮਹੀਨ ਤਨ ਕਰ ਬਿਨੰਤੀ
सब सुहागण मन रलिया सब सुहागण मन रलिया सब सुहागण मन रलिया एक देवो रात मरारी एक देवो रात मरारी कर महीना कान कर मन वैराग पया दर्शन देखण काचा तन सो तेरा था मन वैराग पया दर्शन देखण मन बैराग पया दर्शन
मन बैराग पया दर्शन देखने का धन सो तेरा मान मन बैराग पया चर वसे कंतकार जिचर वसे कंतकार जियो जियो सब कहात जियो जियो सब कहात जा उठी चल सी कंतड़ा ता कोई ना पूछे तेरी बात मन बैराग भया दर्शन दर्शन देखने का तन सो तेरा मान मन बैराग आचार सिख तुद कदे न लगे दुख मन बैराग भया दर्शन देखने का चा तन सो तेरा मान मन बैराग सबना सोहरे
ਬਲਾਵਣ ਹਾਰ ਨਾਨਕ ਤਨ ਸੁਹਾਗਣੀ ਜਿਨ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾਜਾ ਹਨ ਸੋ ਤੇਰਾ ਆਨ ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾਜਾ ਦਰਸ਼ਨ ਦੇਖਣੇ ਕਾਚਾ ਤਨ ਸੋ ਤੇਰਾ ਥਾਨ ਤਨ ਸੋ ਤੇਰਾ ਥਾਨ ਸਤਿਗੁਰ ਪੂਰੇ ਮੈਂ ਗਰੀਬ ਸੱਚ ਟੇਕ ਤੋਂ ਸਤਿਗੁਰ ਪੂਰੇ ਮੈਂ ਗਰੀਬ ਸੱਚ ਟੇਕ ਤੂੰ ਜੀ ਮੈਂ ਗਰੀਬ ਸੱਚ ਟੇਕ ਮੇਰੇ ਸਤਿਗੁਰ ਦੇਖ ਤੁਮਾਰਾ ਦਰਸ਼ਨੋ ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ ਮੇਰਾ ਮਨ ਸੱਚ ਟੇਕ ਤੂੰ ਮੈਂ ਗਰੀਬ ਸੱਚ ਟੇਕ ਮੇਰੇ ਸਤਿਗੁਰ ਪੂਰੇ ਮੈਂ ਗਰੀਬ ਸੱਚ ਟੇਕ ਜੀ ਮੈਂ ਗਰੀਬ ਸੱਚ
किस ही संग काहे गर्बिए, कोई न किस ही संग काहे गर्बिए, एक नाम आधार ओजल कर बिए, एक नाम आधार ओजल कर बिए, ओजल कर बिए, जी पौजल तर बिए, गरीब सच एक तू जी, मैं गरीब सच एक तू, मेरे ओ सतगुरु सच एक जी, मैं गरीब सच एक, राजमाल जंजाल काज न किते गरो, राजमाल जंजाल काज न किते गरो, हर कीर्तन आधार ने चले तनो, ने चल के तनो, जिने चले तनो, मैं गरीब सच सतगुरु पूरे, मैं गरीब सच एक तुम, मैं गरीब सच ते जेते माया रंग एत पछावया, जेते माया रंग एत पछावया, सुख का नाम निदान गुरमुख गावया,
सुख का नाम निदान गुरमुख गावेया जी गुरमुख गावेया गुरमुख गावेया गुरमुख गावेया सतगुरु पूरे मैं गरीब सच टेक मैं गरीब सच टेक सच्चा गुणी निदान तू प्रभु गहर गंभीरे गहर गंभीरे सच्चा गुणी निदान तू प्रभु गहर गंभीरे आस परोसा कसम का आस परोसा कसम का नानक के जियरे नानक के जियरे नानक के जी गरीब सच टेक मैं गरीब सच टेक मेरे सतगुरु पूरे मैं गरीब सच टेक मैं गरीब देख तुम्हारा दर्शनों देख तुम्हारा दर्शनों देख तुम्हारा मेरा मन धीरे मेरा मन धीरे मैं गरीब सच टेक तू जी मैं गरीब सच टेक तू मैं गरीब सच टेक तू सन्मान योग सत्संगी जनों मैं जिथे भी जाता हाँ मैं संगत बहुत प्यार कर दिया हैं बड़ा अपनत कर दिया चाहे घर विच किसी कीर्तन करा तो चाहे गुरुद्वारे संगत मेरे नाल बहुत स्नेह कर दी है साहिब की कीर्ति का सत्कार तो
ਉਸ ਸਨੇਹ ਦੇ ਵਿੱਚ ਮੈਨੂੰ ਕਈ ਵਾਰੀ ਬਹੁਤ ਲੰਬਾ ਸਮਾਂ ਕੀਰਤਨ ਕਰਨਾ ਪੈਂਦਾ। ਜਦੋਂ ਲਗਾਤਾਰ ਕਈਆਂ ਦਿਨਾਂ ਤੋਂ ਮੈਂ ਕੀਰਤਨ ਕਰ ਰਿਹਾ ਹਾਂ, ਤਕਰੀਬਨ ਮੇਰਾ ਖਿਆਲ ਮਹੀਨਾ ਹੋ ਗਿਆ ਮੈਨੂੰ ਲਗਾਤਾਰ ਰੋਜ਼ ਪ੍ਰੋਗਰਾਮ ਹਨ, ਇੱਕ ਇੱਕ ਦੋ ਦੋ ਪ੍ਰੋਗਰਾਮ ਰੋਜ਼ ਹੀ ਕਰਦਾ ਹਾਂ, ਸਫ਼ਰ ਵੀ ਕਰਨਾ ਪੈਂਦਾ। ਤੋ ਗਲਾ ਮੇਰਾ ਥੱਕ ਜਾਂਦਾ ਸੀ। ਤੁਸੀਂ ਗੁਰਦੁਆਰਾ ਬਹੁਤ ਸੋਹਣਾ ਬਣਾਇਆ ਜੀ, ਪਹਿਲਾਂ ਤਾਂ ਮੈਂ ਗੁਰਦੁਆਰੇ ਦੀ ਮੁਬਾਰਕ ਦੇ ਦਿਆਂ। ਬਹੁਤ ਸੋਹਣੀ ਇਮਾਰਤ ਤਿਆਰ ਕੀਤੀ ਹੈ, ਪਰ ਤੁਹਾਡਾ ਸਾਊਂਡ ਨਹੀਂ ਚੰਗਾ ਜੀ। ਅਤੇ ਮੈਨੂੰ ਪਤਾ ਹੈ ਤੁਹਾਡੇ ਕੀਰਤਨੀਆਂ ਨੇ ਜਿਹੜੇ ਸਥਾਨਕ ਕੀਰਤਨੀਆਂ ਹਨ, ਉਹਨਾਂ ਨੇ ਤੁਹਾਨੂੰ ਸ਼ਿਕਾਇਤ ਨਹੀਂ ਕਰਨੀ। ਮੈਂ ਪਿਛਲੇ ਦਿਨ ਚੰਡੀਗੜ੍ਹ ਕੀਰਤਨ ਕਰਨ ਵਾਸਤੇ ਗਿਆ ਤਾਂ ਸਾਊਂਡ ਦੀ ਬੜੀ ਮਾੜੀ ਹਾਲਤ, ਅਤੇ ਮੈਂ ਰਾਗੀ ਸਿੰਘਾਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਕੀਰਤਨ ਕਰਦੇ ਹੋ ਇੰਨੀ ਡਰਾਈ ਸਾਊਂਡ ਦੇ ਵਿੱਚ ਕਿਵੇਂ ਤੁਸੀਂ ਗਾਉਂਦੇ ਹੋ? ਕਹਿੰਦੇ ਭਾਈ ਸਾਹਿਬ ਕੀ ਕਰੀਏ, ਸਾਡੀ ਕੋਈ ਸੁਣਦਾ ਹੀ ਨਹੀਂ। ਮੈਂ ਕਹਿੰਦਾ ਤੁਸੀਂ ਪ੍ਰਬੰਧਕਾਂ ਨੂੰ ਕਹੋ, ਇਹ ਤਾਂ ਜ਼ਰੂਰੀ ਹੈ ਨਾ, ਅਤੇ ਇੰਨਾ ਸੋਹਣਾ ਗੁਰਦੁਆਰਾ ਬਣਾ ਕੇ ਅਤੇ ਸਾਊਂਡ ਤੋਂ ਕੰਮ ਰਹਿ ਜਾਏ। ਕਹਿੰਦੇ ਭਾਈ ਸਾਹਿਬ ਕੱਲ੍ਹ ਜਵਾਬ ਦੇ ਦੇਣਾ ਇਹਨਾਂ ਨੇ, ਕੱਲ੍ਹ ਹੀ ਕੱਢ ਦੇਣਾ। ਸੋ ਇਸ ਕਰਕੇ ਜਿਹੜੇ ਸਥਾਨਕ ਕੀਰਤਨੀਏ ਹਨ ਉਹ ਸ਼ਿਕਾਇਤ ਵੀ ਨਹੀਂ ਕਰਦੇ, ਪਰ ਮੈਂ ਤਾਂ ਕਰ ਸਕਦਾ ਨਾ ਜੀ, ਮੈਂ ਤੁਹਾਡਾ ਸਾਂਝਾ ਸਬਦ। ਵੈਨਕੂਵਰ ਇੱਕ ਗੁਰਦੁਆਰੇ 'ਚ ਮੈਂ ਕੀਰਤਨ ਕਰਨ ਵਾਸਤੇ ਜਾਂਦਾ, ਇਹ ਲਾਈਵ 'ਤੇ ਨਹੀਂ ਚੱਲ ਰਿਹਾ? ਚੱਲ ਰਿਹਾ, ਮਰਵਾਓਗੇ? ਉਹਨਾਂ ਨੇ ਸੁਣ ਲੈਣਾ ਤਾਂ ਮੈਨੂੰ ਬਸ। ਤੋ ਮੈਂ ਗੁਰਦੁਆਰਾ ਬਹੁਤ ਵੱਡਾ ਅਤੇ ਸਾਊਂਡ ਦੀ ਬੜੀ ਮਾੜੀ ਹਾਲਤ, ਮੈਂ ਉਹਨੂੰ ਕਿਹਾ, ਮੈਂ ਕਿਹਾ ਸਾਊਂਡ ਇੰਨਾ ਮਾੜਾ, ਲੈ ਭਾਈ ਸਾਹਿਬ ਅਸੀਂ $80,000 ਖਰਚ ਦਿੱਤਾ। ਮੈਂ ਕਿਹਾ ਗੱਲ $80,000 ਖਰਚਣ ਦੀ ਨਹੀਂ ਹੈ, ਗੱਲ ਤਾਂ ਹੈ ਵੀ ਗਾਉਣ ਵਾਲੇ ਨੂੰ ਉਸਦਾ ਜ਼ੋਰ ਨਾ ਲੱਗੇ, ਉਹ ਸਹਿਜ ਵਿੱਚ ਗਾ ਸਕੇ, ਇਕਾਗਰਤਾ ਬਣ ਸਕੇ। ਬਹੁਤੇ ਪੈਸੇ ਲਾਉਣ ਦੀ ਲੋੜ ਨਹੀਂ, ਸਿਰਫ ਡਾਇਰੈਕਸ਼ਨ ਬਦਲਣ ਦੀ ਜ਼ਰੂਰਤ ਹੈ। ਇਹ ਜੋ ਸਪੀਕਰ ਪਿੱਛੇ ਲਾਇਆ ਨਾ, ਇੱਥੇ ਨਹੀਂ ਚਾਹੀਦਾ ਸੀਗਾ ਜੀ, ਮੈਨੂੰ ਇੰਝ ਲੱਗਦਾ। ਜਦੋਂ ਦੁਬਈ ਗੁਰਦੁਆਰਾ ਬਣਨਾ ਸੀ ਅਜੇ, ਤਾਂ ਮੈਂ ਕੰਧਾਰੀ ਸਾਹਿਬ ਹੋਰੀ ਮੇਰੇ ਨਾਲ ਬੜਾ ਪ੍ਰੇਮ ਕਰਦੇ, ਤਾਂ ਮੈਨੂੰ ਕਹਿਣ ਲੱਗੇ ਭਾਈ ਸਾਹਿਬ ਕੋਈ ਰਾਏ ਦਿਓ। ਮੈਂ ਕਿਹਾ ਵੀ ਰਾਏ ਮੈਂ ਇਹੀ ਦੇਵਾਂਗਾ ਵੀ ਜਦੋਂ ਤੁਸੀਂ ਗੁਰਦੁਆਰੇ 'ਚ ਸਾਊਂਡ ਸਿਸਟਮ ਸੈੱਟ ਕਰਾਉਣਾ, ਉਹਨੂੰ ਸੈੱਟ ਕਰਾਉਣ ਵਾਸਤੇ ਕਿਸੇ ਰਾਗੀ ਸਿੰਘ ਜਾਂ ਕਿਸੇ ਗਾਉਣ ਵਾਲੇ ਨੂੰ ਬੁਲਾ ਲੈਣਾ। ਜਿਹੜੇ ਸਾਊਂਡ ਇੰਜੀਨੀਅਰ ਹਨ ਉਹ ਨਹੀਂ ਸਾਊਂਡ ਸੈੱਟ ਕਰ ਸਕਦੇ, ਸਾਨੂੰ ਗਾਉਣ ਵਾਲਿਆਂ ਨੂੰ ਪਤਾ ਹੁੰਦਾ ਵੀ ਅਸੀਂ ਕੀ ਸਾਨੂੰ ਕੀ ਚਾਹੀਦਾ। ਅਸਲ ਵਿੱਚ ਇਹ ਕੰਨਾਂ ਦੀ ਡਾਇਰੈਕਸ਼ਨ ਤੋਂ, ਕਿਉਂਕਿ ਮੇਰਾ ਕੰਮ ਬਹੁਤ ਜ਼ਿਆਦਾ ਲੰਬਾ ਸਮਾਂ ਸਟੂਡੀਓ 'ਚ ਰਿਹਾ ਹਾਂ, ਮੈਨੂੰ ਪਤਾ ਹੈ ਕਿੱਥੇ ਕੀ ਚਾਹੀਦਾ। ਸੋ ਗੁੱਸਾ ਨਾ ਕਰਿਓ ਜੀ, ਮੇਰਾ ਉਹ ਨਾ ਹੋਵੇ ਮੁੜ ਕੇ ਮੇਰਾ ਵੀ ਨਾਂ ਲਿਖ ਦਿਓ, ਇਹ ਭਾਈ ਨੂੰ ਹੁਣ ਨਹੀਂ ਵੜਨ ਦੇਣਾ ਗੁਰਦੁਆਰੇ। ਅੱਛਾ ਜੀ, ਵਪਾਰੀ ਹੋ ਨਾ, ਇਸ ਕਰਕੇ ਮੈਨੂੰ ਪਤਾ ਲੱਗ। ਤੋ ਪੈਸੇ ਲਾਉਣ ਦੀ ਲੋੜ ਨਹੀਂ, ਸਿਰਫ ਡਾਇਰੈਕਸ਼ਨ ਬਦਲਣ ਦੀ ਜ਼ਰੂਰਤ ਹੈ, ਕਿਉਂਕਿ ਇਹ ਜਿਹੜੇ ਗੈਲਰੀਆਂ ਦੇ ਅੰਦਰ ਸਪੀਕਰ ਲੱਗੇ ਹਨ, ਇਹ ਆਵਾਜ਼ ਖੁੱਲ੍ਹਣ ਨਹੀਂ ਦਿੰਦੇ, ਇਹਨਾਂ ਨੂੰ ਬਾਹਰ ਕੱਢ ਕੇ ਥੋੜ੍ਹਾ ਜਿਹਾ ਲਗਵਾ ਦਿਓ, ਇਸ ਸਾਈਡ 'ਤੇ ਉਸ ਸਾਈਡ 'ਤੇ, ਇਹਨਾਂ ਨੇ ਠੀਕ ਹੋ ਜਾਣਾ ਜੀ। ਕੁਛ ਬਹੁਤਾ ਖਰਚ ਕਰਨ ਦੀ ਜ਼ਰੂਰਤ ਨਹੀਂ, ਸਿਰਫ ਸਪੀਕਰਾਂ ਦੀ ਜਗ੍ਹਾ ਬਦਲਣ ਦੀ ਜ਼ਰੂਰਤ ਹੈ। ਖੈਰ, ਉਦੋਂ ਮੇਰਾ ਜ਼ੋਰ ਲੱਗ ਰਿਹਾ ਸੀ, ਮੈਂ ਫਿਰ ਗੁੱਸਾ ਤਾਂ ਕਿਤੇ ਨਾ ਕਿਤੇ ਕੱਢਣਾ ਸੀ ਨਾ। ਮੇਰੀਆਂ ਭੈਣਾਂ ਬਹੁਤ ਅੱਛਾ ਮੇਰੇ ਨਾਲ ਗਾ ਰਹੀਆਂ ਸਨ, ਇਸ ਕਰਕੇ ਮੈਨੂੰ ਬਲ ਵੀ ਮਿਲ ਗਿਆ। ਥੱਕਿਆ ਵੀ ਹਾਂ, ਸਫ਼ਰ ਕਰਕੇ ਆਇਆ, ਪਹਿਲਾਂ ਮੈਂ ਪਟਿਆਲੇ ਕੀਰਤਨ ਕਰਕੇ ਆਇਆ, ਉੱਥੇ ਵੀ ਮੈਂ 1.5 ਘੰਟਾ ਕੀਰਤਨ ਕਰਕੇ ਆਇਆ, ਤੁਹਾਡੇ ਕੋਲ ਵੀ 1.5 ਘੰਟਾ ਤੋਂ ਚੱਲਿਆ ਮੈਨੂੰ ਕੀਰਤਨ ਕਰਦੇ ਨੂੰ। ਅੱਜ ਦਾ ਜੋ ਇਹ ਵਿਸ਼ੇਸ਼ ਗੁਰਮਤਿ ਸਮਾਗਮ ਹੈ, ਸਰਦਾਰ ਸਵਰਨ ਸਿੰਘ ਜੀ ਸੈਣੀ ਜਿਨ੍ਹਾਂ ਨੂੰ ਪਰਿਵਾਰ ਵੱਲੋਂ ਯਾਦ ਕੀਤਾ ਜਾ ਰਿਹਾ ਹੈ,
ਔਰ ਸਾਹਿਬ ਦੇ ਚਰਨਾਂ ਵਿੱਚ, ਉਸ ਮਾਲਕ ਦੇ ਚਰਨਾਂ ਦੇ ਵਿੱਚ, ਵਾਹਿਗੁਰੂ ਪਰਮਾਤਮਾ ਕੁਛ ਵੀ ਕਹਿ ਲਓ, ਆਪਾਂ ਨੂੰ ਆਵਾਜ਼ ਮਾਰੀ ਹੈ ਜੀ, ਆਓ ਜੀ ਤੂੰ ਆਓ ਹਮਾਰੇ ਹਰ ਜਸ ਸ਼ਰਵਣ ਸੁਣਾ ਬਣਾ। ਮਾਲਕ ਦੇ ਗੁਣ ਗਾਇਨ ਕਰੀਏ, ਮੈਂ ਅੱਜ ਦਿਨੇ ਵੀ ਜਿਸ ਪਰਿਵਾਰ ਵਿੱਚ ਕੀਰਤਨ ਕਰਕੇ ਆਇਆ ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰ ਰਹੇ ਸਨ। ਕਬੀਰ ਸਾਹਿਬ ਦਾ ਇੱਕ ਬਚਨ ਹੈ, ਕਬੀਰ ਕਹਿੰਦੇ ਜਿਸ ਮੌਤ ਤੋਂ ਇਹ ਸਾਰਾ ਸੰਸਾਰ ਡਰਦਾ, ਜਿਸ ਮੌਤ ਤੋਂ ਸੰਸਾਰ ਡਰਦਾ, ਮੈਨੂੰ ਉਸ ਮੌਤ ਨੂੰ ਮਿਲਣ ਦਾ ਚਾਹ ਹੈ, ਖੇੜਾ ਹੈ, ਕਿਉਂਕਿ ਮਰਨ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਮਿਲਦੀ ਹੈ। ਜਿਸ ਮਰਨੇ 'ਤੇ ਜੱਗ ਡਰ ਹੈ ਮੇਰੇ ਮਨ ਆਨੰਦ, ਕਬੀਰ ਸਾਹਿਬ ਕਹਿੰਦੇ ਮਰਨੇ ਹੀ 'ਤੇ ਪਾਈਏ ਪੂਰਨ ਪਰਮਾਨੰਦ। ਇੱਕ ਨਵਾਂ ਜੀਵਨ ਉਹ ਮੌਤ ਤੋਂ ਬਾਅਦ ਮਿਲੇਗਾ। ਪਰ ਇਸ ਅਵਸਥਾ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ। ਕਬੀਰ ਸਾਹਿਬ ਹੀ ਨਾ ਜੀ, ਹੋਰ ਤਾਂ ਕੋਈ ਨਹੀਂ ਕਹਿੰਦਾ। ਕਬੀਰ ਸਾਹਿਬ ਦੀ ਬਹੁਤ ਉੱਚੀ ਅਵਸਥਾ, ਉੱਥੇ ਤੱਕ ਪਹੁੰਚਣਾ ਬੜਾ ਮੁਸ਼ਕਲ ਹੈ। ਅਸੀਂ ਸੰਸਾਰੀ ਹਾਂ, ਇਸ ਕਰਕੇ ਸਾਨੂੰ ਮਿਲਣ ਦਾ ਵੀ ਅਹਿਸਾਸ ਹੁੰਦਾ, ਸਾਨੂੰ ਵਿਛੋੜੇ ਦਾ ਵੀ ਅਹਿਸਾਸ ਹੁੰਦਾ। ਮਿਲ ਜਾਵੇ ਸਾਡੇ ਅੰਦਰ ਖੇੜਾ ਹੁੰਦਾ, ਵਿਛੜ ਜਾਵੇ ਅਸੀਂ ਉਦਾਸ ਹੋ ਜਾਂਦੇ ਹਾਂ। ਸੰਸਾਰ ਇਸੇ ਤਰ੍ਹਾਂ ਚੱਲ ਰਿਹਾ ਹੈ, ਸੰਯੋਗ ਵਿਯੋਗ ਦੋਵੇਂ ਕਾਰ ਚਲਾਵੇ ਲਿਖਿਆ, ਵਿਛੜਨਾ ਅਤੇ ਮਿਲਣਾ ਸੰਸਾਰ ਦੀ ਇਸ ਤਰ੍ਹਾਂ ਕਾਰ ਚੱਲ ਰਹੀ ਹੈ। ਗੁਰੂ ਬਖਸ਼ਿਸ਼ ਕਰੇ, ਗੁਰਮਤਿ ਮਰਿਆਦਾ ਸਤਿਗੁਰਾਂ ਨੇ ਬਹੁਤ ਕਮਾਲ ਦੀ ਕਾਇਮ ਕੀਤੀ ਹੈ। ਅਸੀਂ ਦੁੱਖ ਵਿੱਚ ਸੁੱਖ ਵਿੱਚ ਹਰ ਵਕਤ ਪਰਮਾਤਮਾ ਨੂੰ ਯਾਦ ਰੱਖਣਾ ਹੈ, ਇਹ ਸਾਡੀ ਮਰਿਆਦਾ ਹੈ। ਜੇ ਸੁੱਖ ਦੇ ਤਾਂ ਤੁਝੇ ਇਰਾਦੀ, ਦੁੱਖ ਵੀ ਤੁਝੇ ਦੇ। ਸੁੱਖ ਮਿਲ ਜਾਏ ਮਾਲਕ ਦਾ ਸ਼ੁਕਰਾਨਾ, ਦੁੱਖ ਆ ਜਾਏ ਉਸਦੀ ਰਜਾ ਵਿੱਚ ਰਾਜੀ ਰਹਿਣ ਵਾਸਤੇ। ਗੁਰਮਤਿ ਨੇ ਸਾਨੂੰ ਸਿਖਾਇਆ ਹੈ ਅਸੀਂ ਹਰ ਤਰ੍ਹਾਂ ਨਾਲ ਹਰ ਵਕਤ ਪਰਮਾਤਮਾ ਨੂੰ ਯਾਦ ਕਰਨਾ ਹੈ। ਸੋ ਪਰਿਵਾਰ ਨੇ ਇਹ ਗੁਰਮਤਿ ਸਮਾਗਮ ਵਿੱਚ ਆਪਾਂ ਸਾਰਿਆਂ ਨੂੰ ਆਵਾਜ਼ ਮਾਰੀ, ਮੈਂ ਇੱਕ ਸ਼ਬਦ ਦਾ ਹੋਰ ਗਾਇਨ ਕਰਾਂ, ਉਸ ਤੋਂ ਬਾਅਦ ਸਮਾਪਤੀ ਹੋਏਗੀ। ਫਿਰ ਜਦੋਂ ਕਦੇ ਸਮਾਂ ਮਿਲਿਆ ਮੈਂ ਆਪ ਸੰਗਤ ਦੀ ਸੇਵਾ ਵਾਸਤੇ ਹਾਜ਼ਰ ਹੋਵਾਂਗਾ। ਇਹ ਗੁਰਦੁਆਰੇ ਵਿੱਚ ਏਸੀ ਵੀ ਹੈ ਨਾ ਜੀ, ਹੁਣ ਮੈਨੂੰ ਗਰਮੀਆਂ ਵਿੱਚ ਆਉਂਦਿਆਂ ਵੀ ਡਰਨੇ, ਉਦੋਂ ਦੋ ਤਿੰਨ ਘੰਟੇ ਬੈਠੇ ਰਹਾਂਗੇ। ਹੁਣ ਬਾਹਰ ਗਰਮੀ ਹੋਏਗੀ, ਅੰਦਰ ਬੈਠੇ ਰਹਾਂਗੇ, ਹੈ ਨਾ, ਬਚਾ ਰਹੇਗਾ। ਇੱਕ ਸਮਾਂ ਐਸਾ ਸੀ, ਮੈਂ ਪਿੰਡ ਦਾ ਰਹਿਣ ਵਾਲਾ ਅਤੇ ਪਿੰਡਾਂ ਦੇ ਵਿੱਚ ਹੱਥ ਵਾਲੇ ਪੱਖੇ ਹੁੰਦੇ ਸੀ ਵੱਡੇ ਵੱਡੇ। ਤੂੰ ਪੱਖੇ ਦੀ ਵੀ ਇੱਕ ਸੇਵਾ ਜਿਹੜੀ ਸੀ ਉਸ ਨੂੰ ਵੱਖਰਾ ਹੀ ਗਿਣਿਆ ਜਾਂਦਾ ਸੀ। ਪੱਖਾ ਫੇਰੀ, ਪਾਣੀ ਢੋਣ, ਇਹ ਪੁਰਾਤਨ ਸਮੇਂ ਦੇ ਵਿੱਚ ਖੂਹਾਂ ਤੋਂ ਦਰਿਆਵਾਂ ਤੋਂ ਪਾਣੀ ਲੈ ਕੇ ਆਉਣਾ, ਇਹ ਵੀ ਇੱਕ ਸੇਵਾ ਗਿਣੀ ਜਾਂਦੀ ਸੀ। ਗਰਮੀ ਦੇ ਮੌਸਮ ਦੇ ਵਿੱਚ ਪੱਖਾ ਚੱਲਣਾ, ਇਹ ਵੀ ਇੱਕ ਸੇਵਾ ਗਿਣੀ ਜਾਂਦੀ ਸੀ। ਉਸਦਾ ਮਤਲਬ ਇਹ ਹੁੰਦਾ ਕਿ ਕਿਸੇ ਨੂੰ ਸੁੱਖ ਦੇਣਾ, ਹਾਲਾਂਕਿ ਜਿਹੜਾ ਪੱਖਾ ਚੱਲਣ ਵਾਲਾ ਹੁੰਦਾ ਸੀ ਉਹ ਆਪ ਖੁਦ ਪਸੀਨੋ ਪਸੀਨੇ ਹੋਇਆ ਹੁੰਦਾ, ਉਹ ਖੁਦ ਪਸੀਨੋ ਪਸੀਨੇ ਹੁੰਦਾ ਸੀ, ਪਰ ਦੂਸਰਿਆਂ ਦੇ ਸੁੱਖ ਵਾਸਤੇ ਉਹ ਪੱਖਾ ਚੱਲ ਰਿਹਾ ਸੀ।
ਦਰਿਆਵਾਂ ਤੋਂ ਖੂਹਾਂ ਤੋਂ ਪਾਣੀ ਭਰ ਕੇ ਲਿਆਉਣਾ ਕੋਈ ਸੌਖਾ ਕੰਮ ਨਹੀਂ ਸੀ, ਬਹੁਤ ਮੁਸ਼ਕਲ ਕੰਮ ਸੀ। ਪਰ ਦੂਸਰਿਆਂ ਨੂੰ ਸੁੱਖ ਪਹੁੰਚਾਉਣ ਵਾਸਤੇ ਆਪ ਕਸ਼ਟ ਚੱਲਣਾ, ਇਹ ਸਾਨੂੰ ਗੁਰਮਤਿ ਨੇ ਸਿਖਾਇਆ ਹੈ। ਅੱਜ ਇਹ ਸਭ ਕੁਛ ਦੂਰ ਹੁੰਦੇ ਗਏ, ਅਸੀਂ ਇਸ ਤੋਂ ਹੌਲੀ ਹੌਲੀ ਦੂਰ ਹੁੰਦਿਆਂ ਹੋਇਆਂ, ਇਹ ਨਹੀਂ ਮੈਂ ਕਹਿ ਰਿਹਾ ਕਿ ਇਹ ਪੱਖੇ ਬੰਦ ਕਰ ਦੇਈਏ, ਇਹ ਏਸੀ ਬੰਦ ਕਰ ਦੇਈਏ। ਇਹਨਾਂ ਸੇਵਾਵਾਂ ਦਾ ਮਤਲਬ ਸੀ ਕਿ ਕਿਸੇ ਨੂੰ ਦੂਸਰੇ ਨੂੰ ਸੁੱਖ ਦੇਣਾ, ਕੋਈ ਮੇਰੇ ਕੋਲੋਂ ਦੁਖੀ ਨਾ ਹੋਵੇ, ਜੇ ਮੈਂ ਕਰ ਸਕਾਂ ਤਾਂ ਮੈਂ ਕਿਸੇ ਨੂੰ ਸੁੱਖ ਦੇ ਸਕਾਂ। ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਉਹਨਾਂ ਵੱਲ ਬਹੁਤ ਧਿਆਨ ਦੇਣਾ ਚਾਹੀਦਾ ਜੀ। ਹਰ ਵਕਤ ਧਿਆਨ ਰੱਖੋ ਕਿ ਮੇਰੇ ਕੋਲੋਂ ਕਿਸੇ ਨੂੰ ਤਕਲੀਫ ਨਾ ਹੋਵੇ, ਚਾਹੇ ਪਰਿਵਾਰ ਹੋਵੇ, ਚਾਹੇ ਆਪਾਂ ਗਲੀ ਦੇ ਵਿੱਚ ਹੋਈਏ, ਮੁਹੱਲੇ ਵਿੱਚ ਹੋਈਏ, ਇਸ ਗੱਲ ਦਾ ਧਿਆਨ ਰੱਖੋ ਕੋਈ ਕਿਸੇ ਨੂੰ ਮੇਰੇ ਕੋਲੋਂ ਦੂਸਰੇ ਨੂੰ ਤਕਲੀਫ ਨਾ ਹੋਵੇ। ਜੇ ਸਾਰੇ ਹੀ ਧਿਆਨ ਰੱਖਣਗੇ ਤਾਂ ਫਿਰ ਕੋਈ ਵੀ ਦੁਖੀ ਨਹੀਂ ਹੋਏਗਾ। ਹੁਣ ਹੁਕਮ ਹੋਇਆ ਮਿਹਰਬਾਨ ਦਾ, ਪੈ ਕੋਈ ਨਾ ਕਿਸੇ ਅਣਜਾਣ ਦਾ, ਉਸ ਮਾਲਕ ਦੇ ਹੁਕਮ ਨੂੰ ਮੰਨਣ ਵਾਲੇ, ਰਜ਼ਾ ਨੂੰ ਮੰਨਣ ਵਾਲੇ ਕਿਸੇ ਨੂੰ ਦੁੱਖ ਨਹੀਂ ਦਿੰਦੇ, ਤਕਲੀਫ ਨਹੀਂ ਦਿੰਦੇ। ਪਰ ਹੁਣ ਤਾਂ ਸਮਾਂ ਬਦਲ ਗਿਆ ਜੀ, ਮੈਂ ਦੇਖਿਆ ਜੀ ਰੱਬ ਦੀ ਬੰਦਗੀ ਕਰਨ ਵਾਲੇ ਜ਼ਿਆਦਾ ਲੋਕਾਂ ਨੂੰ ਦੁਖੀ ਕਰ ਰਹੇ। ਮੈਂ ਅਕਸਰ ਹੀ ਬੇਨਤੀ ਕਰਦਾ ਰਹਿੰਦਾ, ਅਸੀਂ ਧਰਮੀ ਤਾਂ ਬਹੁਤ ਬਣ ਗਏ, ਜਿੱਥੇ ਵੀ ਕਿਤੇ ਜਾਈਏ, ਕਿਸੇ ਵੀ ਮੰਦਰ ਮਸਜਿਦ ਗੁਰਦੁਆਰੇ ਖੁੱਲ੍ਹੇ ਪੰਡਾਲਾਂ 'ਚ ਚੱਲ ਜਾਈਏ, ਸੰਗਤ ਬਹੁਤ ਆਉਂਦੀ ਹੈ। ਔਰ ਇੰਝ ਲੱਗਦਾ ਹੈ ਸਾਰੀ ਦੁਨੀਆ ਧਾਰਮਿਕ ਹੋ ਗਈ ਹੈ, ਧਾਰਮਿਕ ਹੋ ਗਈ, ਦੇਖਣ ਵਿੱਚ ਵੀ ਲੋਕ ਲੱਗਦੇ ਹਨ ਧਾਰਮਿਕ। ਪਰ ਜਦੋਂ ਉਹਨਾਂ ਧਰਮੀਆਂ ਦੇ ਆਪਸੀ ਬਖੇੜੇ ਦੇਖਦਾ ਹਾਂ, ਮੈਨੂੰ ਇੰਝ ਲੱਗਦਾ ਹੈ ਕਿ ਧਾਰਮਿਕ ਤਾਂ ਹੋ ਗਏ, ਮੁਰਖ ਤਾਂ ਖਤਮ ਹੋ ਗਏ, ਇਨਸਾਨ ਮੁੱਕਦੇ ਜਾਂਦੇ ਹਨ। ਮਨੁੱਖਤਾ ਖਤਮ ਹੁੰਦੀ ਜਾਂਦੀ ਹੈ, ਇਹ ਜ਼ਰੂਰੀ ਹੈ ਜੀ। ਪਹਿਲਾਂ ਆਪਾਂ ਮਨੁੱਖ ਹਾਂ, ਬਾਅਦ ਵਿੱਚ ਧਰਮੀ ਹਾਂ। ਮਨੁੱਖ ਹੋਣਾ ਬੜਾ ਜ਼ਰੂਰੀ ਹੈ, ਧਰਮੀ ਦੇ ਚਾਰ ਦਿਨ ਗੁਰਦੁਆਰੇ ਆ ਜਾਓ ਤਾਂ ਲੋਕ ਕਹਿਣ ਲੱਗ ਪੈਣਗੇ ਧਰਮੀ ਹੈ। ਮੈਂ ਇੰਨੇ ਚਿਰ ਦਾ ਮੈਂ ਗੁਰਦੁਆਰਿਆਂ ਵਿੱਚ ਕੀਰਤਨ ਕਰਦਾ ਹਾਂ, ਇਹ ਗੁਰਦੁਆਰਿਆਂ ਵਿੱਚ ਆ ਕੇ ਕੀਰਤਨ ਕਰਨ ਨਾਲ ਮੈਂ ਧਰਮੀ ਨਹੀਂ ਹੋ ਜਾਵਾਂਗਾ, ਮੱਤ ਇਸ ਗੱਲ ਦੇ ਭੁਲੇਖੇ ਵਿੱਚ ਪੈਣਾ, ਇਹ ਮੇਰਾ ਲਿਬਾਸ ਦੇਖ ਕੇ ਮੈਨੂੰ ਧਰਮੀ ਨਾ ਸਮਝਿਓ। ਬਹੁਤੀ ਵਾਰੀ ਅਸੀਂ ਇਹੀ ਭੁਲੇਖੇ ਖਾ ਗਏ ਨਾ ਜੀ, ਲਿਬਾਸ ਦੇਖ ਕੇ ਅਸੀਂ ਸਮਝਦੇ ਹਾਂ ਸ਼ਾਇਦ ਇਹ ਰੱਬ ਦੇ ਬਹੁਤ ਨੇੜੇ ਹੈ, ਅਤੇ ਵੱਡੇ ਵੱਡੇ ਲਿਬਾਸਾਂ ਵਾਲਿਆਂ ਦਾ ਹਾਲ ਆਪਾਂ ਦੇਖ ਲਿਆ ਹੈ। ਕਿਰਦਾਰ ਦਾ ਨਾਂ ਧਰਮੀ ਹੈ, ਧਾਰਮਿਕ ਹੋਣਾ ਹੈ ਕਿਰਦਾਰ ਦਾ ਨਾਂ, ਕੱਪੜਿਆਂ ਦਾ ਨਾਂ ਨਹੀਂ, ਪਹਿਰਾਵੇ ਦਾ ਨਾਂ ਨਹੀਂ, ਭੇਖ ਦਾ ਨਾਂ ਨਹੀਂ। ਕਬੀਰ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਣ ਮਨਾਏ, ਮਤਲਬ ਭੇਖ ਦੇ ਨਾਲ ਨਹੀਂ, ਕਿਰਦਾਰ ਦੇ ਨਾਲ, ਕਰੈਕਟਰ ਦਾ ਨਾਂ ਧਾਰਮਿਕ ਹੋਣਾ ਹੈ, ਧਰਮੀ ਹੋਣਾ। ਖੈਰ ਗੁਰੂ ਬਖਸ਼ਿਸ਼ ਕਰੇ, ਇਹ ਗੱਲਾਂ ਆਪਾਂ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਰੱਬ ਮਸਜਿਦਾਂ ਦੇ ਵਿੱਚ ਕਿਤੇ ਰੱਬ ਨਹੀਂ ਵੱਸਦਾ, ਇੱਥੇ ਰੱਬ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਇਹ ਸਥਾਨ ਹਨ ਵਿਚਾਰਨ ਯੋਗੇ, ਇੱਥੇ ਬੈਠ ਕੇ ਅਸੀਂ ਰੱਬ ਦੀਆਂ ਵਡਿਆਈਆਂ ਕਰਨੀਆਂ, ਇੱਥੇ ਬਹਿ ਕੇ ਅਸੀਂ ਜ਼ਿੰਦਗੀ ਦੇ ਤੱਤ ਨੂੰ ਸਮਝਣਾ ਹੈ। ਧਾਰਮਿਕ ਸਥਾਨਾਂ ਦੇ ਅੰਦਰ ਜਾ ਕੇ ਅਸੀਂ ਮਸ਼ਵਰੇ ਕਰਨੇ ਹਨ, ਗੁਰਮਤੇ ਕਰਨੇ ਹਨ, ਇਸ ਗੱਲ ਨੂੰ ਸਮਝਣਾ ਹੈ। ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਸਾਚ ਕਹੂੰ ਸੁਣ ਲਿਓ ਸਭ ਹੈ ਜਿਨ ਪ੍ਰੇਮ ਕੀਓ, ਅਸੀਂ ਇੱਕ ਦੂਸਰੇ ਨੂੰ ਪਿਆਰ ਕਿਵੇਂ ਕਰਨਾ, ਇੱਕ ਦੂਸਰੇ ਦੇ ਨਾਲ ਅਸੀਂ ਸਾਂਝ ਕਿਵੇਂ ਪਾਉਣੀ ਹੈ। ਪਰ ਸਭ ਕੁਝ ਉਲਟ ਪੁਲਟ ਹੋ ਰਿਹਾ। ਸੋ ਧਰਮ ਨੂੰ ਸਮਝਣ ਦੀ ਜ਼ਰੂਰਤ ਹੈ, ਧਰਮ ਦੀਆਂ ਰਵਾਇਤਾਂ ਨੂੰ ਸਮਝਣ ਦੀ, ਧਰਮ ਕੋਈ ਬੁਰਾ ਨਹੀਂ ਹੈ, ਇਸ ਗੱਲ ਦਾ ਧਿਆਨ ਰੱਖਣਾ, ਧਰਮ ਕੋਈ ਵੀ ਬੁਰਾ ਨਹੀਂ ਹੈ। ਧਰਮ ਦਾ ਮਤਲਬ ਕੀ ਹੁੰਦਾ,
ਕੁਝ ਜ਼ਿੰਦਗੀ ਜਿਉਣ ਦੇ ਕੁਝ ਅਸੂਲ ਹਨ ਉਹਨਾਂ ਦੇ ਸੰਗ੍ਰਹਿ ਨੂੰ ਧਰਮ ਆਖਿਆ ਜਾਂਦਾ ਹੈ। ਜਿਵੇਂ ਜਿਵੇਂ ਸੰਸਾਰ ਵਿੱਚ ਸਤਿਪੁਰਸ਼ ਆਉਂਦੇ ਰਹੇ, ਮਹਾਂਪੁਰਸ਼ ਆਉਂਦੇ ਰਹੇ, ਵੱਡੇ ਲੋਕ ਆਉਂਦੇ ਰਹੇ, ਉਹ ਕੁਝ ਸਾਨੂੰ ਅਸੂਲ ਸਿਖਾਉਂਦੇ ਰਹੇ ਕਿ ਜ਼ਿੰਦਗੀ ਨੂੰ ਕਿਵੇਂ ਜਿਉਣਾ। ਅਸੂਲਾਂ ਦਾ ਨਾਂ ਧਰਮ ਹੈ, ਔਰ ਕੋਈ ਧਰਮ ਦੀ ਹੋਰ ਕੋਈ ਵਿਆਖਿਆ ਨਹੀਂ ਹੈ। ਉਹ ਗੱਲ ਵੱਖਰੀ ਹੈ ਕਿ ਅਸੀਂ ਹੁਣ ਕਈ ਤਰ੍ਹਾਂ ਦਾ ਬਣਾ ਲਿਆ ਧਰਮ ਦਾ, ਪਹਿਰਾਵੇ ਨੂੰ ਵੀ ਧਰਮ ਮੰਨਿਆ ਜਾਂਦਾ, ਕਈ ਕੁਛ ਕਰਦੇ ਹਾਂ ਜੀ ਅਸੀਂ, ਕਿਉਂਕਿ ਧਰਮ ਹੁਣ ਧੰਦਾ ਬਣ ਗਿਆ। ਧਰਮ ਧੰਦਾ ਬਣ ਗਿਆ, ਇਕੱਲੇ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਸਭ ਦਾ ਇਹੀ ਹਾਲ ਹੋਇਆ ਪਿਆ ਸੀ। ਖੈਰ, ਗੁਰੂ ਬਖਸ਼ਿਸ਼ ਕਰੇ, ਇੱਕ ਸ਼ਬਦ ਦਾ ਮੈਂ ਆਪ ਜੀ ਨੂੰ ਹੋਰ ਗਾਇਨ ਕਰਕੇ ਸੁਣਾਵਾਂ, ਫਿਰ ਸਮਾਪਤੀ ਹੋਏਗੀ, ਲੰਗਰ ਵੀ ਤਿਆਰ ਹੋਏਗਾ ਜ਼ਰੂਰ ਕਿ ਨਹੀਂ ਜੀ? ਲੰਗਰ ਤਿਆਰ ਆ ਨਾ ਜੀ, ਮੈਂ ਹੀ ਅਨਾਊਂਸਮੈਂਟ ਕਰ ਦਿੰਦਾ। ਕੀਰਤਨ ਤੋਂ ਬਾਅਦ ਅਰਦਾਸ ਹੋਏਗੀ, ਅਰਦਾਸ ਤੋਂ ਬਾਅਦ ਆਪਾਂ ਸਾਰਿਆਂ ਨੇ ਲੰਗਰ ਛੱਕ ਕੇ ਜਾਣਾ ਕਰਾਉਣ। ਮੈਂ ਤਾਂ ਲੁਧਿਆਣੇ ਰਹਿੰਦਾ, ਮੈਂ ਤਾਂ ਇੱਥੇ ਛਕਣਾ, ਮੇਰਾ ਇਸ ਕਰਕੇ ਮੈਂ ਗੁਰਦੁਆਰੇ ਛਕਣਾ। ਆਪਾਂ ਸਾਰੇ ਬੈਠ ਕੇ ਪੰਗਤ ਦੇ ਵਿੱਚ ਗੁਰੂ ਕਾ ਲੰਗਰ ਛਕਾਂਗੇ। ਪੁਰਾਣੇ ਸਮਿਆਂ ਦੇ ਵਿੱਚ ਨਾ ਸਾਡੇ ਸਿੱਖਾਂ ਦੀ ਇੱਕ ਰਵਾਇਤ ਸੀ, ਜਦੋਂ ਕਿਤੇ ਆਪਸੀ ਛੋਟਾ ਮੋਟਾ ਝਗੜਾ ਹੋ ਜਾਂਦਾ ਸੀ ਤੇ ਗੁਰਮਤਾ ਕੀਤਾ ਜਾਂਦਾ ਸੀ, ਫੈਸਲਾ ਇਹ ਕੀਤਾ ਜਾਂਦਾ ਸੀ ਕਿ ਸਾਰਾ ਦਿਨ ਲੜੋ ਬੇਸ਼ੱਕ, ਸ਼ਾਮ ਦਾ ਜੋ ਪ੍ਰਸ਼ਾਦਾ ਸੀ ਲੰਗਰ ਦੇ ਵਿੱਚ ਬੈਠ ਕੇ ਛਕਣਾ, ਉਹ ਇਕੱਠਿਆਂ ਨੇ ਛਕਣਾ। ਸ਼ਾਮ ਤੱਕ ਸਿੱਖਾਂ ਦੀ ਆਪਸ ਵਿੱਚ ਸਲਾਹ ਹੋ ਜਾਂਦੀ ਸੀ। ਸ਼ਾਮ ਦੇ ਲੰਗਰ ਦੇ ਵਿੱਚ ਸਿੱਖਾਂ ਦੀ ਆਪਸ ਵਿੱਚ ਸੁਲਾਹ ਹੋ ਜਾਂਦੀ ਸੀ, ਪਰ ਹੁਣ ਤਾਂ ਬਹੁਤੇ ਬਖੀੜੇ ਜਿਹੜੇ ਲੰਗਰਾਂ 'ਚ ਪਏ ਹੋਏ। ਬਾਹਰ ਨੂੰ ਜਾ ਕੇ ਚਲੇ ਜਾਓ, ਉੱਥੇ ਬਹੁਤੇ ਕੈਨੇਡਾ ਕਈ ਸਾਲ ਪਿਆ ਰਿਹਾ ਜੀ, ਉਹ ਲੰਗਰਾਂ ਤੋਂ ਸ਼ੁਰੂ ਹੋਇਆ ਕੰਮ ਜੀ। ਉਸ ਪੰਗਤ ਵਿੱਚ ਬੈਠਣ ਦਾ ਮਤਲਬ ਇਹ ਸੀਗਾ, ਜਿੱਥੇ ਊਚ ਨੀਚ, ਮੇਰ ਤੇਰ, ਅਮੀਰ ਗਰੀਬ, ਭੇਦਭਾਵ ਸਭ ਖਤਮ ਹੋ ਜਾਣ, ਬੈਠ ਕੇ ਪ੍ਰਸ਼ਾਦਾ ਛਕੋ, ਚੌਂਕੜਾ ਮਾਰ ਕੇ। ਇਹ ਹੁਣ ਤਾਂ ਰਾਮਦੇਵ ਜੀ ਹੋਰਾਂ ਨੇ ਬੜਾ ਚੰਗਾ ਕਰ ਦਿੱਤਾ, ਸਾਨੂੰ ਬੜਾ ਸਿਖਾ ਦਿੱਤਾ, ਚੌਂਕੜਾ ਮਾਰ ਕੇ ਪ੍ਰਸ਼ਾਦਾ ਛਕਣ ਦੇ ਨਾਲ ਸਾਡੀ ਜਠਰਗਨੀ ਜਿਹੜੀ ਉਹ ਤੇਜ਼ ਹੋ ਜਾਂਦੀ, ਪਾਚਨ ਸ਼ਕਤੀ ਤੇਜ਼ ਹੋ ਜਾਂਦੀ। ਮੈਂ ਵੀ ਥੋੜ੍ਹਾ ਥੋੜ੍ਹਾ ਯੋਗਾ ਜਾਣਦਾ, ਉਹਨਾਂ ਦਾ ਵਾਹਵਾ ਕੰਮ ਚੱਲ ਗਿਆ, ਮੈਂ ਤਾਂ ਕਦੇ ਕਦੇ ਕਹਿੰਦਾ ਮੈਂ ਵੀ ਇਹ ਕੰਮ ਕਰ ਲਾਂ, ਪਰ ਔਖਾ ਨਾ ਕੰਮ ਤਾਂ ਔਖਾ। ਸੋ ਪੰਗਤ ਵਿੱਚ ਬੈਠ ਕੇ ਲੰਗਰ ਛਕਾਂਗੇ, ਸਤਿਗੁਰੂ ਬਖਸ਼ਿਸ਼ ਕਰੇ। ਆਓ ਜੀ, ਇੱਕ ਸ਼ਬਦ ਆਪਾਂ ਮਿਲ ਲਗਾਇਣ ਕਰਨਾ। ਤੇਰਾ ਕੀਤਾ ਜਤੋ ਨਹੀਂ, ਤੇਰਾ ਕੀਤਾ ਜਤੋ ਨਹੀਂ, ਤੇਰਾ ਕੀਤਾ ਜਤੋ ਨਹੀਂ, ਮੈਨੂੰ ਜੋਗ ਕੀ ਤੋਈ, ਮੈਨੂੰ ਜੋਗ ਕੀ ਤੋਈ, ਤੇਰਾ ਕੀਤਾ ਜਤੋ ਨਹੀਂ, ਤੇਰਾ ਕੀਤਾ ਜਤੋ ਨਹੀਂ, ਮੈਨੂੰ ਜੋਗ ਕੀ ਤੋਈ, ਮੈਨੂੰ ਤੋਈ, ਤੇਰਾ ਕੀਤਾ ਜਤੋ ਨਹੀਂ, ਤੇਰਾ ਕੀਤਾ ਜਤੋ ਨਹੀਂ, ਗੁਣ ਨਹੀਂ,
ਪਿਓਈ ਆਪੇ ਤਰਸ ਪਿਓਈ ਤੇਰਾ ਪਿਤਾ ਜਤੋ ਸਤਿਗੁਰੂ ਸੱਜਣ ਮਿਲਿਆ ਸਤਿਗੁਰੂ ਸੱਜਣ ਮਿਲਿਆ ਤੇਰਾ ਪਿਤਾ ਜਤੋ ਨਾਈ ਤੇਰਾ ਪਿਤਾ ਜਤੋ ਆਪ ਸੰਗਤਾਂ ਦਾ ਧੰਨਵਾਦ ਪਰਿਵਾਰ ਦਾ ਧੰਨਵਾਦ ਹੈ ਜੀ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਦਾ ਪ੍ਰਬੰਧਕਾਂ ਦਾ ਹਿਰਦੇ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਫਿਰ ਮੈਂ ਆਪ ਸੰਗਤ ਨੂੰ ਗੁਰੂ ਘਰ ਦੇ ਸੇਵਾਦਾਰਾਂ ਨੂੰ ਮੈਂ ਕਿਉਂਕਿ ਪਹਿਲੀ ਵਾਰੀ ਆਇਆ ਹਾਂ ਇਸ ਨਵੀਂ ਮਾਤਰ ਇਮਾਰਤ ਵਿੱਚ ਔਰ ਮੈਂ ਦੇਖ ਰਿਹਾ ਹਾਂ ਸਾਹਮਣੇ ਸਾਡੇ ਜਿਹੜੇ ਰਵਾਇਤੀ ਸਾਜ਼ ਸਨ ਹੁਣ ਦੁਬਾਰਾ ਯੁੱਗ ਬਦਲ ਰਿਹਾ ਹੈ ਇਹ ਦੂਰ ਹੋ ਗਏ ਸਨ ਸਰੰਦਾ ਔਰ ਰਬਾਬ ਦਿਲਰਬਾ ਇਹ ਸਾਡੇ ਗੁਰਮਤਿ ਵਿੱਚ ਸ਼ਾਮਿਲ ਸਨ ਤਾਊਸ ਇਹਨਾਂ ਸਾਜ਼ਾਂ ਦੇ ਨਾਲ ਗੁਰੂ ਸਾਹਿਬਾਨ ਕੀਰਤਨ ਕਰਦੇ ਰਹੇ ਔਰ ਇਹਨਾਂ ਰਵਾਇਤਾਂ ਨੂੰ ਕਾਇਮ ਰੱਖਣ ਵਾਸਤੇ ਸੰਤ ਬਾਬਾ ਸੁੱਚਾ ਸਿੰਘ ਜਵੱਦੀ ਕਲਾਂ ਵਾਲੇ ਉਹਨਾਂ ਨੇ 1991 ਦੇ ਵਿੱਚ ਅਦੁੱਤੀ ਸੰਗੀਤ ਸੰਮੇਲਨ ਕਰਕੇ
ਬਹੁਤ ਵੱਡਾ ਯੋਗਦਾਨ ਪਾਇਆ ਔਰ ਪੰਥ ਨੂੰ ਬੜੀ ਵੱਡੀ ਦੇਣ ਹੈ ਉਹਨਾਂ ਦੀ। ਉਹਨਾਂ ਨੇ ਇਹਨਾਂ ਰਵਾਇਤਾਂ ਨੂੰ ਗੁਰਮਤਿ ਸੰਗੀਤ ਨੂੰ ਕਾਇਮ ਕਰਨ ਵਾਸਤੇ ਬਹੁਤ ਵੱਡਾ ਯਤਨ ਕੀਤਾ ਸੀ। ਅੱਜ ਸਾਡੇ ਹਜ਼ਾਰਾਂ ਹੀ ਬੱਚੇ ਜਿਹੜੇ ਹਨ ਤੰਤੀ ਸਾਜ਼ਾਂ ਨਾਲ ਕੀਰਤਨ ਕਰਦੇ ਹਨ, ਤੰਤੀ ਸਾਜ਼ ਉਹਨਾਂ ਨੇ ਸਿੱਖੇ ਹਨ। ਇਹ ਜੋ ਸਾਡੇ ਸਾਜ਼ ਗੁਆਚ ਗਏ ਸਨ ਉਹਨਾਂ ਨੂੰ ਫਿਰ ਲੱਭਿਆ ਗਿਆ। ਉਹ ਇਹ ਜਿਹੜੇ ਇਹ ਜਿਹੜਾ ਵਾਜਾ ਵਜਾ ਰਹੇ ਅਸੀਂ ਵਜਾ ਰਹੇ, ਇਹ ਸਾਡੇ ਹਿੰਦੁਸਤਾਨ ਦਾ ਨਹੀਂ ਹੈ, ਇਹ ਯੂਰਪ ਤੋਂ ਆਇਆ ਹੈ। ਹਿੰਦੁਸਤਾਨ ਦੇ ਵਿੱਚ ਤੰਤੀ ਸਾਜ਼ਾਂ ਦੇ ਨਾਲ ਹੀ ਗਾਇਨ ਕੀਤਾ ਜਾਂਦਾ ਸੀ। ਹੁਣ ਹੌਲੀ ਹੌਲੀ ਸਾਡੀ ਸਤਾਰ ਵਾਇਲਨ ਵੀ ਨਿਕਲਦੀ ਜਾਂਦੀ, ਹਾਲਾਂਕਿ ਵਾਇਲਨ ਜਿਹੜਾ ਉਹ ਯੂਰਪ ਦਾ ਸਾਜ਼ ਹੈ। ਸਾਡੇ ਬਹੁਤ ਸਾਰੇ ਐਸੇ ਸਾਜ਼ ਹਨ, ਪਖਾਵਜ ਹੈ, ਇਹ ਮਰਦੰਗ ਦੀ ਵੀ ਉਹ ਉੱਥੇ ਬਣਾਈ ਹੋਈ ਹੈ ਡੰਮੀ। ਤੋ ਰਵਾਇਤੀ ਸਾਜ਼ਾਂ ਨੂੰ ਹੁਣ ਦੁਬਾਰਾ ਸਾਡੇ ਵਿਦਵਾਨ ਲੋਕ, ਸ਼ਾਸਤਰੀ ਸੰਗੀਤ ਦੇ ਵੀ ਗੁਰਮਤਿ ਸੰਗੀਤ ਦੇ ਲੋਕ ਵੀ ਚਿੰਤਾ ਵਿੱਚ ਸਨ ਕਿ ਸਾਡੇ ਸਾਜ਼ ਗੁਆਚ ਨਾ ਜਾਣ, ਕਿਉਂਕਿ ਉਹ ਅੱਜ ਕੱਲ੍ਹ ਕੀਬੋਰਡ ਆ ਗਿਆ, ਉਸ ਵਿੱਚ ਸਭ ਕੁਛ ਕੰਮ ਕਰੀ ਜਾਂਦੇ ਆ। ਅਤੇ ਜਿਹੜੇ ਇਹ ਜਿਹੜੇ ਬਿਜਲੀ ਨਾਲ ਚੱਲਣ ਵਾਲੇ ਜਿਹੜੇ ਸਾਜ਼ ਹਨ, ਇਹਨਾਂ ਦੇ ਅੰਦਰ ਫੀਲ ਨਹੀਂ ਆ ਸਕਦੀ। ਜਿਹੜਾ ਇੱਕ ਤਾਰ ਨੇ ਝਾਲਾ ਦੇਣਾ, ਤਾਰ ਦੀ ਜਿਹੜੀ ਚੁਨਕਾਰ ਹੈ, ਉਸਨੇ ਜਿਹੜੀ ਮੀਂਡ ਦੇਣੀ ਹੈ, ਇਹਨਾਂ ਵਾਜਿਆਂ ਵਿੱਚ ਉਹਨਾਂ ਦੇ ਕੀਬੋਰਡ ਦੇ ਵਿੱਚ ਨਹੀਂ ਮਿਲੇ। ਸੋ ਇਸ ਕਰਕੇ ਉਸ ਫੀਲ ਨੂੰ, ਉਸ ਅਹਿਸਾਸ ਨੂੰ ਕਾਇਮ ਰੱਖਣ ਵਾਸਤੇ ਇਹ ਜੋ ਆਪ ਜੀ ਨੇ, ਇਹ ਮੈਨੂੰ ਪਤਾ ਹੈ ਕਿ ਸਿਰਫ ਸਾਡੇ ਵਾਸਤੇ ਸਾਨੂੰ ਯਾਦ ਕਰਾਉਂਦੇ ਹਨ, ਇਹ ਚੰਗਾ ਯਤਨ ਕੀਤਾ ਤੁਸੀਂ। ਮੇਰਾ ਖਿਆਲ ਗੁਰੂ ਹਰਕ੍ਰਿਸ਼ਨ ਨਗਰ ਵੀ ਗੁਰਦੁਆਰੇ ਦੇ ਵਿੱਚ ਕੁਝ ਸਾਜ਼ਾਂ ਦੀਆਂ ਤਸਵੀਰਾਂ ਬਣਾ ਕੇ ਉਹਨਾਂ ਰੱਖੀਆਂ ਹਨ, ਔਰ ਬਹੁਤ ਚੰਗੀ ਗੱਲ ਹੈ। ਮੈਂ ਤੁਹਾਨੂੰ ਇਸ ਦੀ ਵਧਾਈ ਦਿੰਦਾ। ਇਮਾਰਤ ਤਾਂ ਹੋਰ ਵੀ ਖੂਬਸੂਰਤ ਬਣ ਸਕਦੀ ਸੀ, ਇਹ ਜੋ ਤੁਸੀਂ ਕੀਤਾ ਹੈ ਵਾਧੇ ਵਾਲੀ ਗੱਲ ਕੀਤੀ ਹੈ। ਗੁਰੂ ਬਖਸ਼ਿਸ਼ ਕਰੇ, ਆਉਣ ਵਾਲੇ ਸਮੇਂ ਵਿੱਚ ਮੇਰਾ ਕੰਮ ਤਾਂ ਚੱਲ ਗਿਆ ਜੀ, ਵਾਜੇ ਨਾਲ ਹੀ ਚਲਾਇਆ ਮੈਂ, ਪਰ ਆਉਣ ਵਾਲੇ ਸਮੇਂ ਵਿੱਚ ਆਪਾਂ ਇੱਕ ਉਮੀਦ ਰੱਖਾਂਗੇ, ਸਾਡੇ ਜਿਹੜੇ ਕੀਰਤਨੀ ਹੋਣਗੇ ਉਹ ਨਿਰਧਾਰਤ ਰਾਗਾਂ 'ਤੇ ਕੀਰਤਨ ਕਰਨ ਵਾਲੇ, ਤੰਤੀ ਸਾਜ਼ਾਂ ਨਾਲ ਕੀਰਤਨ ਕਰਨ ਵਾਲੇ ਬਹੁਤ ਸਾਰੇ ਬੱਚੇ ਤਿਆਰ ਹੋਏ ਹਨ ਜੀ। ਤੁਸੀਂ ਦਰਬਾਰ ਸਾਹਿਬ ਵੀ ਦੇਖਦੇ ਹੋਵੋਗੇ, ਕੁਝ ਕੀਰਤਨੀਆਂ ਹਨ ਜਿਹੜੇ ਤੰਤੀ ਸਾਜ਼ਾਂ ਨਾਲ ਕੀਰਤਨ ਕਰਦੇ ਹਨ। ਤੋ ਸਤਿਗੁਰੂ ਬਖਸ਼ਿਸ਼ ਕਰੇ ਜੀ, ਗੁਰੂ ਦੀ ਗੱਲ ਸਾਨੂੰ ਸਮਝ ਪਵੇ, ਗੁਰੂ ਦੀਆਂ ਰਵਾਇਤਾਂ ਦੀ ਸਾਨੂੰ ਗੱਲ ਸਮਝ ਪਵੇ, ਅਸੀਂ ਗੁਰਮਰਯਾਦਾ ਨੂੰ ਸਮਝੀਏ, ਅਸੀਂ ਇੱਕ ਦੂਸਰੇ ਦੇ ਨਾਲ ਸਾਂਝ ਪਾਈਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲੇ ਬਿਲਾਏ। ਹੋਰ ਤਾਂ ਹਾਲਾਤ ਤਾਂ ਸਾਡੇ ਬਹੁਤ ਚੰਗੇ ਨਹੀਂ ਹਨ, ਪਰ ਅਰਦਾਸ ਕਰੀਏ। ਛੋਟੇ ਛੋਟੇ ਗਰੁੱਪਾਂ ਵਿੱਚ ਆਪਾਂ ਵੰਡੇ ਹੋਏ ਹਾਂ, ਛੋਟੇ ਛੋਟੇ ਗਰੁੱਪਾਂ ਵਿੱਚ, ਔਰ ਹਰ ਗਰੁੱਪ ਦਾ ਇਹ ਜ਼ੋਰ ਲੱਗਦਾ ਹੈ ਕਿ ਤੂੰ ਮੇਰੇ ਵਿੱਚ ਰਲ ਜਾ, ਮੈਂ ਤੇਰੇ ਵਿੱਚ ਨਹੀਂ ਰਲਣਾ। ਔਰ ਇਹ ਬੜਾ ਕੌਮ ਵਾਸਤੇ ਖਤਰਨਾਕ ਹੈ ਗੱਲ। ਅਰਦਾਸ ਕਰੋ ਗਰੀਬ ਨਿਵਾਜ ਪਾਤਸ਼ਾਹ ਆਪਣੀ ਕੌਮ ਨੂੰ ਇੱਕ ਝੰਡੇ ਥੱਲੇ ਖੜ੍ਹੇ ਹੋਣ ਦੀ ਜਾਤ ਸਿਖਾ ਦੇ। ਇੱਥੇ ਹੀ ਕੀਰਤਨ ਦੀ ਸਮਾਪਤੀ ਜੀ। ਆਨੰਦ ਸਾਹਿਬ ਦਾ ਜਾਪ ਕਰਨਾ, ਆਨੰਦ ਸਾਹਿਬ ਦਾ ਜਾਪ ਕਰੀਏ ਜੀ। ਰਾਮ ਕਲੀ ਮਹਿਲਾ ਤੀਜਾ, ਆਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ। ਆਨੰਦ ਪੈ ਮੇਰੀ ਮਾਈ ਸਤਿਗੁਰੂ ਮੈਂ ਪਾਇਆ, ਨਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣ ਆਇਆ, ਸ਼ਬਦੋ ਤੰਗ ਹਰੀ ਕੇਰਾ ਮਨ ਜਿਨੀ ਵਸਾਇਆ, ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉਂ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰ ਸਦਾ ਰਹੋ ਹਰ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਪਤਾ ਤੇਰਾ ਸਭ ਕੁਛ ਹੈ ਜਿਸ ਦੇ ਸੁਭਾਵੇ, ਸਦਾ ਸੁਖ ਸਲਾਹ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ ਵਜੇ ਸ਼ਬਦ ਤੇਰੇ, ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ, ਸੱਚਾ ਨਾਮ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਵਸਿਆ ਜਨੇ ਸਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿੱਟੋ ਜਿਸ ਦੀਆਂ ਇਹ ਵਡਿਆਈਆਂ, ਕਹਿ ਨਾਨਕ ਸੁਣੋ ਸੰਤੋਸ਼
ਸ਼ਬਦ ਕਰੋ ਪਿਆਰੋ ਸੱਚਾ ਨਾਮ ਮੇਰਾ ਵਾਜੇ ਪੰਚ ਸ਼ਬਦ ਤਤਕਾਰ ਸੁਭਾਗੈ ਹਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ ਪੰਚ ਦੂਤ ਖੁਦ ਵਾਸੀ ਕੀਤੇ ਕਾਲ ਕੰਟਕ ਮਾਰਿਆ ਔਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ ਕਹਿ ਨਾਨਕ ਤੈਂ ਸੁਹੁਆ ਤਿਤ ਕਰ ਅਨਹਦ ਵਾਜੇ ਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਪਾਇਆ ਉਤਰ ਸਗਲ ਸੂਰੇ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਭਗਤ ਸਤਿਗੁਰ ਰਹੇ ਅਮਰ ਪੂਰੇ ਨਿਰਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨੰਤ ਪੂਰੇ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲਾ ਸਗਲੇ ਜਗਤ ਚੰਗੀਆਂ ਬੁਰਿਆਈਆਂ ਵਚ ਧਰਮ ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਬਸ਼ਕਤ ਨਾਨਕ ਤਿੰਨ ਪੂਜਨੇ ਕੀਤੀ ਸ਼ਕਤੀ ਨਾਲ ਵਾਹਿਗੁਰੂ ਜਿੰਨੀ ਨਾਮ ਧਿਆਇਆ ਗਏ ਬਸ਼ਕਤ ਨਾਨਕ ਤਿੰਨ ਪੂਜਨੇ ਕੀਤੀ ਸ਼ਕਤੀ ਨਾਲ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੂਟਾ ਕਰੋ।